हेलो गाइस, सत श्री अकाल। किवें हो सारे? उम्मीद करते हैं कि तुसी सारे जने ठीक ठाक होवोगे। वेलकम बैक, एक बार फिर तो स्वागत है तुहाडा साडे इस चैनल ते जिहदा नाम है जी पक्के यूरप वाले यूट्यूब चैनल। तो अज की वीडियो दे विच आपां गलबात करांगे इटली दे पेपरां दे बारे, जो कुछ ओपन हो रही है वो बारे, क्योंकि बहुत सारे कमेंट आ रहे थे। काफ़ी टाइम बाद वीडियो बनाई आ, टाइम नहीं लगा वीडियो पाउन दा, सो इसलिए अज सोचिया कि थोड़ी इंफॉर्मेशन आपां शेयर कर ही दईए। तो अपने कुछ यारां दोस्तों के भी मैसेज आ रहे थे, तो थोड़ी बहुत ही कहिंदे सी इंफॉर्मेशन दो शेयर करो, सो इसलिए आपां अज दी वीडियो बना रहे हैं। सो रिक्वेस्ट है जेड़े वीर इस चैनल नू पहली बार देख रहे, इस वीडियो नू पहली बार देख रहे, उन्हां नू रिक्वेस्ट है कि चैनल नू सबसक्राइब जरूर कर लैन, ता जो साडी नैक्सट आने वाली वीडियो की जानकारी तुहाडे तक पहुँच सके। तो नाल दे नाल ही बैल दे बटन नू प्रेस करना ना भुल्यो। तो चलो जी स्टार्ट करते हैं, तो वीडियो नू पूरी देखियो। जिहड़े वीरां दे कमेंट आए आ उन्हां दे कमेंट आपां वीडियो दे लास्ट विच क्लीयर करांगे, सो वीडियो नू पूरी जरूर देख लियो। इटली दे 9 महीने वाले पेपर, जिन्हां नू साल वाले पेपर भी कहा जाता, ये 9 महीने वाले तो साल वाले दोनों पेपर ओपन होंगे, तो ये ओपन होने की डेट जी बहुत ही करीब आ रही है। इस साल तो नहीं, नैक्सट ईयर के जनवरी के उम्मीद आ कि पेपर अपने जल्दी ही खुलणगे। ये बारे एक नवी अपडेट है जी सामने आई है, जिदे इटली दे होम मिनिस्टर आ उन्हां वल्लों एक बयान सामने आया वा, जिदे उन्हां कहा वा कि जो न्यू इमीग्रेशन ओपन हो रही है इटली दे विच, ये नैक्सट ईयर विच जल्दी ओपन होवेगी, तो इस साल दे लास्ट मंथ तक वो क्लीयर कर देंगे कि कदों पेपर ओपन होने आ, नैक्सट जनवरी च किन्नी तरीक नूं जां कदों पेपर ओपन होने आ। सो इहदे बारे आपां नूं पूरा जिहड़ा श्योर वो पक्का पता लग जाएगा इस साल दे लास्ट दे विच। ते हाँ, ये भी हो सकता वा कि इस साल दे लास्ट विच पेपर ओपन कर ही देण, सो उम्मीद तो काफ़ी है। तो बाकी थोड़ा जहा टाइम लग सकता वा, हो सकता वा कि नैक्सट ईयर दे विच जनवरी दे विच पेपर ओपन हो जाण। आपां कोशिश करांगे तुहानूं नाल दी नाल अपडेट देण दी, सो इसलिए चैनल ते बने रहो। नैक्सट गल करते हैं जी कमेंटां दी, क्योंकि काफ़ी सारे वीरां दे कमेंट आए आ, उहनां दे जिहड़े आपां आंसर नहीं दे सके, सो उहनां दे क्वेश्चनां दे थोड़े जिहे आंसर आपां क्लीयर कर दिंदे आ इस वीडियो दे विच। जरूर ਉਹ ਵੀਰ ਵੀਡੀਓ ਦੇਖ ਲੈਣ ਜਿਨ੍ਹਾਂ ਨੇ ਕਮੈਂਟ ਕੀਤੇ ਆ। ਜ਼ਿਆਦਾਤਰ ਉਹਨਾਂ ਵੀਰਾਂ ਦੇ ਕਮੈਂਟ ਆ ਰਹੇ ਆ ਜਿਹੜੇ ਇਟਲੀ ਦੇ ਵਿੱਚ ਆ ਚੁੱਕੇ ਆ, ਚਾਹੇ ਉਹ 9 ਮਹੀਨੇ ਵਾਲੇ ਪੇਪਰਾਂ 'ਤੇ ਹੋਣ ਚਾਹੇ ਸਰਬੀਆ ਤੋਂ ਆਏ ਹੋਣ, ਉਹ ਪੁੱਛਦੇ ਆ ਕਿ ਸਾਨੂੰ ਅਸੀਂ ਇਸ ਸਿਟੀ ਦੇ ਵਿੱਚ ਹੈਗੇ ਹਾਂ ਅਤੇ ਸਾਨੂੰ ਕੀ ਕੰਮ ਕੋਈ ਮਿਲ ਸਕਦਾ ਵਾ। ਜਿੱਥੋਂ ਤੱਕ ਵੀ ਹੋ ਸਕਦੀ ਆ ਆਪਾਂ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ। ਉਹਨਾਂ ਨੂੰ ਕੰਮ ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਸ ਟਾਈਮ ਜਿਹੜਾ ਸੀਜ਼ਨ ਆ ਜ਼ਿਆਦਾਤਰ ਔਫ ਚੱਲ ਰਿਹਾ ਵਾ, ਅਤੇ ਖੇਤੀਬਾੜੀ ਦਾ ਕੰਮ ਇਸ ਟਾਈਮ ਵਿੱਚ ਠੰਡ ਦੇ ਵਿੱਚ ਕਾਫੀ ਜ਼ਿਆਦਾ ਘੱਟ ਜਾਂਦਾ ਵਾ। ਸੋ ਇਸ ਲਈ ਉਹਨਾਂ ਕੋਲ 9 ਮਹੀਨੇ ਵਾਲੇ ਪੇਪਰ ਵੀ ਆ, ਵਰਕ ਪਰਮਿਟ ਵੀ ਹੈਗਾ ਵਾ, ਬਟ ਫਿਰ ਵੀ ਉਹ ਇੱਥੇ ਆ ਕੇ ਇਟਲੀ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਕੰਮ ਨਹੀਂ ਮਿਲ ਰਿਹਾ। ਸੋ ਆਪਾਂ ਕੋਸ਼ਿਸ਼ ਕਰ ਰਹੇ ਹਾਂ, ਜਦੋਂ ਵੀ ਆਪਾਂ ਨੂੰ ਕੋਈ ਕੰਮ ਮਿਲਦਾ ਹੋ, ਜੇਕਰ ਕਿਸੇ ਬੰਦੇ ਦੀ ਜ਼ਰੂਰਤ ਹੋਈ ਤਾਂ ਆਪਾਂ ਤੁਹਾਨੂੰ ਜਿਹੜਾ ਵਾਪਸ ਰਿਪਲਾਈ ਜ਼ਰੂਰ ਕਰਾਂਗੇ, ਤੁਹਾਡਾ ਉਹਨਾਂ ਨਾਲ ਜ਼ਰੂਰ ਕੰਟੈਕਟ ਕਰਾਵਾਂਗੇ। ਬਟ ਇਸ ਟਾਈਮ 'ਤੇ ਬੜੀ ਥੋੜ੍ਹੀ ਜਿਹੀ ਮੁਸ਼ਕਿਲ ਆ, ਅਤੇ ਬਾਕੀ ਆਪਣੇ ਕਮੈਂਟ ਕਰਦੇ ਰਹੋ। ਅਤੇ ਉਹ ਵੀ ਵੀਰ ਜੋ ਦੇਖਦੇ ਆ ਵੀਡੀਓ, ਉਹਨਾਂ ਨੂੰ ਵੀ ਰਿਕੁਐਸਟ ਆ, ਇਟਲੀ ਦੇ ਵਿੱਚੋਂ ਕਿਸੇ ਵੀ ਵੀਰ ਨੂੰ ਕੰਮ 'ਤੇ ਕੋਈ ਬੰਦੇ ਦੀ ਜ਼ਰੂਰਤ ਹੋਈ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਆਪਾਂ ਤੁਹਾਡਾ ਕੰਟੈਕਟ ਅੱਗੇ ਜਿਹੜਾ ਹੈਗੇ ਆਪਣੇ ਸਬਸਕ੍ਰਾਈਬਰ ਜਿਹੜੇ ਆਏ ਆ ਇੱਥੇ ਜਿਹੜੇ ਇਟਲੀ ਦੇ ਵਿੱਚ ਆ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਦੀ ਆਪਾਂ ਤਾਂ ਕਿ ਹੈਲਪ ਕਰ ਸਕੀਏ। ਉਹ ਵੀ ਵੀਰ ਜਿਹੜਾ ਹੈਗਾ ਵਾ ਜ਼ਰੂਰ ਕੰਟੈਕਟ ਕਰਨਾ। ਇਹਦੇ ਵਿੱਚ ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਉਂਦਾ ਵਾ ਕਿ 2 ਨੰਬਰ ਵਿੱਚ ਇਟਲੀ ਤੋਂ ਜਿਹੜਾ ਹੈਗਾ ਵਾ ਮੈਕਸੀਕੋ ਆਪਾਂ ਜਾ ਸਕਦੇ ਹਾਂ, ਅਤੇ ਇਹਦਾ ਆਂਸਰ ਆ ਜੀ ਨਹੀਂ। ਜੇਕਰ ਤੁਸੀਂ ਇਟਲੀ ਦੇ ਵਿੱਚ ਜਾਂ ਯੂਰਪ ਵਿੱਚ ਕਿਤੇ ਵੀ ਇਨਲੀਗਲ ਜੋ, ਤਾਂ ਤੁਸੀਂ ਮੈਕਸੀਕੋ ਜਿਹੜਾ ਨਹੀਂ ਜਾ ਸਕਦੇ। ਹਾਂ, ਫੇਕ ਆਈਡੀ ਬਣਾ ਕੇ ਕੋਸ਼ਿਸ਼ ਕਰ ਸਕਦੇ, ਬਟ ਉਹਦੇ 'ਤੇ ਵੀ ਬਹੁਤ ਰਿਸਕ ਆ, ਬਟ ਨਹੀਂ ਬਹੁਤ ਹੀ ਮੁਸ਼ਕਿਲ ਆ 2 ਨੰਬਰ ਦੇ ਵਿੱਚ ਇੱਥੋਂ ਇਟਲੀ ਤੋਂ ਮੈਕਸੀਕੋ ਜਾਣਾ। ਉਹਨਾਂ ਚਿਰ ਨਹੀਂ ਤੁਸੀਂ ਜਾ ਸਕਦੇ ਜਿੰਨਾ ਚਿਰ ਤੁਹਾਨੂੰ ਪਹਿਲੀ ਸਜੂਰਨ ਜਾਂ ਫਿਰ TRC ਕਾਰਡ ਜਿਹੜਾ ਨਹੀਂ ਮਿਲਦਾ ਯੂਰਪ ਦੇ ਵਿੱਚ ਕਿਸੇ ਵੀ ਕੰਟਰੀ ਦਾ। ਹੋਰ ਵੀ ਇਸਦਾ ਕਮੈਂਟ ਆਉਂਦਾ ਵਾ ਅਲਜੀਰੀਆ ਤੋਂ ਯੂਰਪ ਕਿਹੜੀ ਕੰਟਰੀ ਆਸਾਨੀ ਨਾਲ ਜਾ ਸਕਦੇ ਹਾਂ?
ਅਤੇ ਵੀਰ ਜੀ, ਅਲਜੀਰੀਆ ਤੋਂ ਯੂਰਪ ਤੋਂ ਬਹੁਤ ਮੁਸ਼ਕਿਲ ਹੈ, ਅਲਜੀਰੀਆ ਤੋਂ ਯੂਰਪ ਤੁਹਾਨੂੰ ਵੀਜ਼ਾ ਲੈਣਾ ਹੀ ਪਵੇਗਾ, ਬਟ ਤੁਸੀਂ ਕੋਸ਼ਿਸ਼ ਕਰ ਸਕਦੇ ਜੋ ਅਲਜੀਰੀਆ ਤੋਂ, ਜੇਕਰ ਤੁਹਾਡੇ ਕੋਲ TRC ਜਾਂ ਫਿਰ ਕੋਈ ਵੀਜ਼ਾ ਹੈਗਾ ਵਾ, ਤਾਂ ਤੁਸੀਂ ਉੱਥੋਂ ਜਿਹੜਾ ਹੈਗਾ ਵਾ ਯੂਰਪ ਦੇ ਵਿੱਚ ਅਲਬਾਨੀਆ ਕੰਟਰੀ ਆ ਉੱਥੇ ਓਨਰੇਬਲ ਆ ਸਕਦੇ ਜੋ, ਅਤੇ ਜਾਂ ਫਿਰ ਸਰਬੀਆ ਲਈ ਵੀ ਟਰਾਈ ਕਰ ਸਕਦੇ ਜੋ, ਬਟ ਜੇਕਰ ਤੁਸੀਂ ਸ਼ੈਨਗਨ ਕੰਟਰੀ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਆਉਣਾ ਵਾ, ਤਾਂ ਤੁਹਾਨੂੰ ਸ਼ੈਨਗਨ ਵੀਜ਼ਾ ਲੈਣਾ ਪੈਣਾ ਵਾ। ਇੱਕ ਵੀਰ ਕਮੈਂਟ ਕਰਦਾ ਵਾ ਕਿ ਡਾਕੂਮੈਂਟ ਜਮ੍ਹਾਂ ਕਰਵਾਉਣ 'ਤੇ ਜਿਹੜਾ ਸਰਨੇਮ ਆ ਮੇਰਾ ਸਰਨੇਮ ਪਾਸਪੋਰਟ ਦੇ ਉੱਤੇ ਨਹੀਂ ਹੈਗਾ, ਸੋ ਇਹਦੀ ਕੋਈ ਪ੍ਰੋਬਲਮ ਆ ਸਕਦੀ ਆ। ਸੋ ਫਸਟ ਟਾਈਮ ਜੇਕਰ ਤੁਸੀਂ ਕਰਾ ਰਹੇ ਜੋ, ਸੋ ਇਹਦੀ ਪ੍ਰੋਬਲਮ ਨਹੀਂ ਆ ਸਕਦੀ। ਤੁਸੀਂ ਜਿਹੜਾ ਹੈਗਾ ਬਿਨਾਂ ਸਰਨੇਮ ਤੋਂ ਵੀ ਆਪਣੇ ਡਾਕੂਮੈਂਟ ਜਿਹੜੇ ਐਮਬੈਸੀ ਦੇ ਵਿੱਚ ਸਬਮਿਟ ਕਰ ਸਕਦੇ ਜੋ ਇਟਲੀ ਦੇ ਪੇਪਰਾਂ ਦੇ ਲਈ। ਸੋ ਕੋਸ਼ਿਸ਼ ਕਰੋ ਅੱਗੇ ਜਾ ਕੇ ਤੁਸੀਂ ਆਪਣਾ ਸਰਨੇਮ ਜਿਹੜਾ ਹੈਗਾ ਵਾ ਠੀਕ ਕਰਵਾ ਲਓ। ਇੱਕ ਵੀਰ ਕਮੈਂਟ ਕਰਦਾ ਵਾ ਕਿ ਜਿਹੜਾ ਫੇਕ ID ਕਾਰਡ ਆ, ਫੇਕ TRC ਬਣਾ ਕੇ ਅਸੀਂ ਸਰਬੀਆ ਤੋਂ ਕਿਸੇ ਸ਼ੈਨਗਨ ਕੰਟਰੀ ਦੇ ਵਿੱਚ ਐਂਟਰ ਹੋ ਸਕਦੇ ਹਾਂ। ਨਹੀਂ ਜੀ, ਇਸ ਤਰ੍ਹਾਂ ਤੁਸੀਂ ਸਰਬੀਆ ਦੇ ਵਿੱਚ ਸਰਬੀਆ ਤੋਂ ਸ਼ੈਨਗਨ ਦੇ ਵਿੱਚ ਐਂਟਰ ਨਹੀਂ ਹੋ ਸਕਦੇ, ਕਿਉਂਕਿ ਸਰਬੀਆ ਤੋਂ ਜਦੋਂ ਤੁਸੀਂ ਸ਼ੈਨਗਨ ਦੇ ਵਿੱਚ ਐਂਟਰ ਹੋਣਾ ਵਾ, ਤੁਹਾਡੀ ਬਕਾਇਦਾ ਚੈਕਿੰਗ ਹੁੰਦੀ ਆ, ਉਹਦੇ ਵਿੱਚ ਇਮੀਗ੍ਰੇਸ਼ਨ ਚੈੱਕ ਵੀ ਹੁੰਦਾ ਵਾ, ਉਹਦੇ ਵਿੱਚ ਤੁਹਾਡਾ ਜਿਹੜਾ TRC ਕਾਰਡ ਆ ਜਿਹੜੀ ਕੰਟਰੀ ਦਾ ਹੈਗਾ ਵਾ, ਉਸ ਹੋਮ ਕੰਟਰੀ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਆ ਕਾਲ ਲਗਾ ਕੇ ਪੁੱਛ ਸਕਦੀ ਆ। ਸੋ ਤੁਸੀਂ ਡੁਪਲੀਕੇਟ ਕਾਰਡ 'ਤੇ ਤਾਂ ਬਿਲਕੁਲ ਨਹੀਂ ਸਰਬੀਆ ਤੋਂ ਅੱਗੇ ਸ਼ੈਨਗਨ ਦੇ ਵਿੱਚ ਐਂਟਰ ਹੋ ਸਕਦੇ, ਚਾਹੇ ਉਹ ਕਿਸੇ ਵੀ ਸ਼ੈਨਗਨ ਕੰਟਰੀ ਦਾ ਡੁਪਲੀਕੇਟ ਕਾਰਡ ਹੋਵੇ। ਇੱਕ ਵੀਰ ਦਾ ਕਮੈਂਟ ਆਉਂਦਾ ਵਾ ਕਿ ਪੋਲੈਂਡ ਵਰਕ ਪਰਮਿਟ 'ਤੇ ਆ ਕੇ ਅਸੀਂ ਹੋਰ ਕਿਸੇ ਕਿਸੇ ਕੰਟਰੀ ਦੇ ਵਿੱਚ ਵਰਕ ਪਰਮਿਟ ਚੇਂਜ ਕਰਵਾ ਸਕਦੇ ਹਾਂ। ਹਾਂਜੀ ਬੇਸ਼ੱਕ ਕਰਵਾ ਸਕਦੇ ਹੋ, ਚੇਂਜ ਨਹੀਂ ਹੋਏਗਾ ਤੁਹਾਡਾ ਵਰਕ ਪਰਮਿਟ। ਤੁਹਾਨੂੰ ਜੇਕਰ ਕਿਸੇ ਹੋਰ ਕੰਟਰੀ ਦੇ ਵਿੱਚ ਕੰਮ ਮਿਲਦਾ ਵਾ, ਤਾਂ ਤੁਸੀਂ ਉੱਥੋਂ ਦਾ ਪ੍ਰੋਸੈਸ ਸ਼ੁਰੂ ਕਰਕੇ ਉੱਥੋਂ ਦਾ TRC ਟੈਂਪਰੇਰੀ ਰੈਜੀਡੈਂਸ ਕਾਰਡ ਲੈ ਸਕਦੇ ਜੋ। ਬਟ ਜਿਹੜਾ ਤੁਹਾਡਾ ਵਰਕ ਪਰਮਿਟ ਆ, ਜੇਕਰ ਪੋਲੈਂਡ ਦਾ ਵਰਕ ਪਰਮਿਟ ਆ, ਤਾਂ ਉਹ ਜਿਹੜਾ ਵਰਕ ਪਰਮਿਟ ਪੋਲੈਂਡ ਵਿੱਚ ਹੀ ਚੱਲੇਗਾ। ਅਤੇ ਬਾਕੀ ਬਾਹਰ ਜੇ ਕਿਸੇ ਕੰਟਰੀ ਤੁਸੀਂ ਜਾਣਾ ਵਾ ਸ਼ੈਨਗਨ ਦੇ ਵਿੱਚ, ਤਾਂ ਉੱਥੇ ਜਾ ਕੇ ਤੁਹਾਨੂੰ ਪ੍ਰੋਪਰ ਆਪਣੇ ਡਾਕੂਮੈਂਟ ਜਿਹੜੇ ਹੈਗੇ ਆ ਲਗਾਉਣੇ ਪੈਣਗੇ। ਜਿਵੇਂ ਤੁਸੀਂ ਪੁਰਤਗਾਲ ਜਾਂਦੇ ਜੋ, ਉੱਥੇ ਜਾ ਕੇ ਵੀ ਤੁਹਾਨੂੰ ਟੈਕਸ ਚਾਹੀਦੇ ਆ, ਟੈਕਸ ਪੇ ਕਰਕੇ ਹੀ ਤੁਹਾਨੂੰ ਜਿਹੜਾ TRC ਕਾਰਡ ਉੱਥੇ ਮਿਲੇਗਾ, ਨਾ ਕਿ ਵਰਕ ਪਰਮਿਟ। ਇੱਕ ਵੀਰ ਕਮੈਂਟ ਕਰਦਾ ਵਾ ਕਿ ਸਰਬੀਆ ਆਉਣ ਲਈ ਸਰਬੀਆ ਟੂਰਿਸਟ ਵੀਜ਼ੇ ਬਾਰੇ ਦੱਸੋ। ਸੋ ਇਹਦੇ ਬਾਰੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਆ, ਸਰਬੀਆ ਜੇਕਰ ਆਉਣਾ ਤੁਸੀਂ, ਤਾਂ ਸਰਬੀਆ ਦਾ ਜਿਹੜਾ ਟੂਰਿਸਟ ਵੀਜ਼ਾ ਲੈ ਸਕਦੇ ਜੋ। ਜੇਕਰ ਤੁਸੀਂ ਔਨ ਅਰਾਈਵਲ ਨਹੀਂ ਆਉਣਾ ਚਾਹੁੰਦੇ, ਤਾਂ ਸਰਬੀਆ ਦਾ ਪਹਿਲਾਂ ਤੋਂ ਵੀਜ਼ਾ ਲੈ ਕੇ ਤੁਸੀਂ ਉੱਥੇ ਆ ਸਕਦੇ ਜੋ, ਉਹਦੀ ਜ਼ਿਆਦਾ ਕੋਈ ਰਿਕੁਆਇਰਮੈਂਟ ਨਹੀਂ ਆ। ਜੇਕਰ ਕਿਸੇ ਵੀਰ ਨੂੰ ਉਹਦੀ ਰਿਕੁਆਇਰਮੈਂਟ ਚਾਹੀਦੀ ਹੈ, ਕੀ ਰਿਕੁਆਇਰਮੈਂਟ ਹੈ ਇੰਡੀਆ ਤੋਂ ਕਿਸੇ ਨੇ ਅਪਲਾਈ ਕਰਨਾ ਵਾ, ਸੋ ਉਹਦੇ ਬਾਰੇ ਆਪਾਂ ਡਿਟੇਲ ਵਾਈਜ਼ ਵੀਡੀਓ ਬਣਾ ਦੇਵਾਂਗੇ। ਸੋ ਕਮੈਂਟ ਜ਼ਰੂਰ ਕਰਿਓ, ਅਤੇ ਨਾਲ ਹੀ ਇਸ ਦੇ ਨਾਲ ਆਪਾਂ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਕਮੈਂਟ ਹੋਰ ਵੀ ਕਾਫੀ ਸਾਰੇ ਆ, ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਸੋ ਇਸ ਲਈ ਆਪਾਂ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਜਿਨ੍ਹਾਂ ਵੀਰਾਂ ਦੇ ਕਮੈਂਟ ਰਹਿ ਗਏ ਆ, ਦੁਬਾਰਾ ਜਿਹੜੇ ਹੈਗੇ ਆ ਕਮੈਂਟ ਕਰ ਦੇਣ, ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਨਾਂ ਦੇ ਜਿਹੜੇ ਆ ਕਮੈਂਟ ਕਲੀਅਰ ਕਰਾਂਗੇ, ਜਾਂ ਫਿਰ ਕੋਸ਼ਿਸ਼ ਕਰਾਂਗੇ ਕਿ ਕਮੈਂਟ ਦੇ ਜ਼ਰੀਏ ਤੁਹਾਨੂੰ ਜਿਹੜਾ ਆਂਸਰ ਦਿੱਤਾ ਜਾਵੇ। ਸੋ ਚੈਨਲ 'ਤੇ ਬਣੇ ਰਹੋ, ਜਿਹੜੇ ਵੀਰ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਅਤੇ ਬੈਲ ਦੇ ਬਟਨ ਨੂੰ ਪ੍ਰੈਸ ਕਰ ਲਿਓ, ਤਾਂ ਜੋ ਸਾਡੀਆਂ ਨੈਕਸਟ ਆਉਣ ਵਾਲੀਆਂ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ ਸਾਰਿਆਂ ਦਾ।